नमस्कार दोस्तों, मैं सनी दुमड़ा आरबी लाइव मीडिया तुहाडा स्वागत करता हां। ते फाजिलका तो विधानसभा चुनाव नूं लैके एक वड्डी खबर आ रही है, जो कि आम आदमी पार्टी वालों नरेंद्र सवनापाल नूं जो कि टिकट मिली है, आम आदमी पार्टी की टिकट नरेंद्र पाल सवना जी नूं मिली है। तो उन्हें लाइव तस्वीरां तुहानूं दिखाना किस तरह ढोल ढपाकियां नाल खुशी मनाई जा रही है उन्होंने समर्थकों वालों। आओ तुहानूं लैके चलते हैं, लाइव तस्वीरां दिखाने। आम आदमी पार्टी वालों जिहड़े कि है कैंडीडेट घोषित किए गए ने नरेंद्र पाल सवना जी, उन्होंने घर स्वागत ते ढोल ढमाका जो कि खुशी मनाई जा रही है। तुहानूं सीधियां लाइव तस्वीर दिखा रहे हो, घोषित किए गए नरेंद्र पाल सवना जी, असीं उन्हां नाल गलबात करांगे। सवना जी, पहला तो साडे वालों साडी पूरी टीम वालों तुहानूं वधाइयां हों जी। बहुत बहुत धन्नवाद। मैं सब तो पहला धन्नवाद करदा साडे पार्टी दे मुखी श्री अरविंद केजरीवाल जी, साडे पंजाब दे प्रधान सरदार भगवंत सिंह मान जी, साडे पंजाब दे सह इंचार्ज राघव चड्ढा जी, सरदार जरनैल सिंह जी, हरपाल सिंह चीमा जी, मेरे वीर मीत हेयर जी, इन्हां मैं समुची सारी लीडरशिप का तय दिलो धन्नवाद करदा जिन्हां ने मेरे ते विश्वास किया, फाजिलका तो आम आदमी पार्टी की टिकट दिती है। तो मैं खास तौर पर मेरे वीर जो अपने करण गलोत्रा जी ने उन्हां दा भी धन्नवाद करना, जो उन्होंने भी साडी वर्स विच जो बहुत पार्टी तक साड़ी आवाज़ पहुँचाई, जो ग्राउंड लैवल का सर्वे है वो पार्टी ने वेख के जो लोगों की आवाज़ सीगी कि इन्ने चेर तो असी 15-16 साल तो मैं लोगों की हल्के दे विच सेवा कर रहा, उस सेवा नूं वेखदे हुए पार्टी ने लोगों की आवाज़ नूं वेखदे हुए सर्वे के आधार पर जो अज मैनू टिकट दिती फाजिलका दी, मैं पार्टी ने विश्वास होना कि 2022 दी जो विधानसभा चोणां जे मैनूं टिकट दिती गई है, मैं सारे लोगों के वर्करां के फाजिलका के वसनीकां के सारयां दे साथ नाल इस पार्टी नूं बहुत वड्डी असी सारे लीड नाल जित के आम आदमी पार्टी की झोली पावांगे। सवना जी, तुसीं अकाली दल छड्ड के ज्वाइन की आम आदमी पार्टी, किन्नियां उम्मीदां सी तुहानूं भी टिकट मिलेगी तुहानूं? मैं जदों आम आदमी पार्टी दे विच इन्हां दे जो मैं आम आदमी पार्टी दे काम वेखे, क्योंकि मैं अकाली दल दे विच सी, उन्हां दा सिर्फ एक काम बन गया सीगा, पहला अकाली दल जो सी उह अकाली दल लोकां दी सेवा वाला नहीं रहा सी, इन्हां दा लोकां नूं लुटना, वर्करां नूं लुटना, इह वर्करां दी कोई कदर नहीं रह गई सी श्रोमणी अकाली दल दे विच। उस दुखी हो के सानूं सारयां नूं जिन्ने असीं साडे नाल सरपंच सी, ब्लॉक समिति मैंबर सी, साबका सरपंच सी, साबका ब्लॉक समिति, जिन्ने भी पिंडां दे विच साडे अकाली दल दे प्रधान सी जां सर्कल प्रधान, ब्लाक दे प्रधान, असीं सारे आम आदमी पार्टी दीआं नीतियां तो खुश हो के असी सारयां ने आम आदमी पार्टी ज्वाइन करन दा फैसला कीता सीगा। ते अज जो लोकां दी आवाज़ सी कि फाजिलका तो नरेंद्र सवना जी नूं आपदे इस बेटे नूं चाहुंदे ने, वो पार्टी ने आवाज़ सुनी है ते मैं बहुत धन्नवादी हाँ। जितने तो बाद किस तरह के काम करवाए जाएंगे फाजिलका हल्के? फाजिलका के लोग बाहरले हल्कों के लोगों तो बहुत दुखी ने, कोई जलालाबाद तो आ रहा, कोई अबोहर तो आ रहा, कोई बल्लूवाना हल्के तो आ रहा है। फाजिलका हल्के के लोगों ने इस वारी मंड बना लिया कि फाजिलका का बेटा ही जो शहर का वसनीक है शहर के रहा है, फाजिलका के लोगों ने मंड बना लिया कि इस बार विधायक फाजिलका हल्के फाजिलका शहर का ही बनाएंगे, तो जो
ਲੋਕਾਂ ਦੇ ਵਿੱਚ 24 ਘੰਟੇ ਰਹਿੰਦਾ। ਪਹਿਲੇ ਲੋਕਾਂ ਨੇ ਬਾਹਰਲੇ ਹਲਕਿਆਂ ਦੇ ਲੋਕਾਂ ਉਮੀਦਵਾਰਾਂ 'ਤੇ ਵਿਸ਼ਵਾਸ ਜਿਤਾ ਕੇ ਉਹਨਾਂ ਨੇ ਜਿਤਾਉਂਦੇ ਹਨ, ਪਰ ਕੋਈ ਵੀ ਉਮੀਦਵਾਰ ਫਾਜ਼ਿਲਕਾ ਦੇ ਲੋਕਾਂ ਦੀ ਉਮੀਦਾਂ 'ਤੇ ਖਰਾ ਨਹੀਂ ਉਤਰਿਆ। ਮੈਂ ਪਿੱਛੇ ਗੱਲ ਕਰਾਂ, ਜੋ ਇੱਥੋਂ ਦੇ ਮੌਜੂਦਾ ਵਿਧਾਇਕ ਨੇ, ਉਹਨਾਂ ਨੇ ਇੰਨਾ 5 ਸਾਲ ਲੋਕਾਂ ਨੂੰ ਲੁੱਟਿਆ ਅਤੇ ਕੁੱਟਿਆ। ਹਰ ਕੰਮ ਵਿੱਚ ਕਰਪਸ਼ਨ, ਜਿੱਥੇ ਵੀ ਕੋਈ ਵਿਕਾਸ ਦਾ ਕੰਮ ਆ ਉਹਦੇ ਵਿੱਚ ਕਰਪਸ਼ਨ, ਅਫਸਰਾਂ ਨਾਲ ਹਿੱਸੇਦਾਰੀਆਂ, ਗਰੀਬ ਲੋਕਾਂ ਦੇ ਤਸ਼ੱਦਦ ਕਰਨਾ, ਗਰੀਬਾਂ ਦੇ ਝੂਠੇ ਪਰਚੇ ਕਰਨੇ, ਤਿੰਨ ਤਿੰਨ ਵਾਰ ਦੇ ਜਿੱਤੇ ਹੋਏ ਮੌਜੂਦਾ ਸਰਪੰਚਾਂ 'ਤੇ ਆ। ਸਾਡੇ ਸਰਪੰਚ ਓਮ ਸਿੰਘ ਜੀ ਮੌਜੂਦਾ 3 ਵਾਰ ਜਿੱਤੇ, ਹਰਨੇਕ ਸਿੰਘ ਜੀ 3 ਵਾਰ ਜਿੱਤੇ, ਇਹੋ ਜਿਹੇ ਸਰਪੰਚਾਂ 'ਤੇ ਇਸ ਕਰਕੇ ਪਰਚੇ ਕਰਵਾਏ ਗਏ ਕਿਉਂਕਿ ਇਹ ਸਾਰੇ ਮੇਰੇ ਨਾਲ ਚੱਲਦੇ ਸਨ, ਇਹ ਸਾਰੇ ਮੇਰਾ ਸਮਰਥਨ ਕਰਦੇ ਸਨ। ਉਹ ਘਵਾਇਆ ਸਾਹਿਬ ਦਾ ਜਿੰਨੇ ਵੀ ਲੋਕਾਂ 'ਤੇ ਪਰਚਾ ਕਰਾਇਆ ਉਹਨਾਂ ਦਾ ਹੁੰਦਾ ਸੀ, ਇਹਨਾਂ ਦੇ ਪਰਚੇ ਕਰਾ ਕੇ ਅਸੀਂ ਇਹਨਾਂ ਆਪਦੇ ਨਾਲ ਜੋੜ ਲਾਂਗੇ, ਪਰ ਇਹ ਜਿਹੜੇ ਲੋਕ ਨੇ ਸਾਰੇ ਇਹਨਾਂ ਦੇ ਤਸ਼ੱਦਦ ਤੰਗ ਆ ਕੇ ਸਾਡੇ ਨਾਲ ਖੜ੍ਹੇ ਨੇ, ਅੱਜ ਆਮ ਆਦਮੀ ਪਾਰਟੀ ਦੇ ਨਾਲ ਖੜ੍ਹੇ ਨੇ। ਆਮ ਆਦਮੀ ਪਾਰਟੀ ਦੇ ਲੋਕਾਂ ਨੂੰ ਬਹੁਤ ਵਿਸ਼ਵਾਸ ਹੈ, ਜੋ ਪੰਜਾਬ ਦੇ ਵਿੱਚ ਪਿਛਲੀਆਂ ਸਾਰੀਆਂ ਸਰਕਾਰਾਂ ਨੇ ਲੋਕਾਂ ਨੂੰ ਲੁੱਟਿਆ ਕੁੱਟਿਆ, ਲੋਕਾਂ ਦੇ ਵੋਟਾਂ ਲੈ ਕੇ, ਜੋ ਲੋਕਾਂ ਦੇ ਟੈਕਸ ਦੇ ਜੋ ਲੋਕ ਟੈਕਸ ਭਰਦੇ ਹਨ ਉਹਦੇ ਬਦਲੇ ਚੰਗੀਆਂ ਸਹੂਲਤਾਂ ਦੇਣੀਆਂ ਚਾਹੀਦੀਆਂ ਸੀ, ਪਰ ਇੱਥੇ ਰੇਤਾ ਵੇਖ ਲਓ ਕਿੰਨਾ ਮਹਿੰਗਾ, ਹਸਪਤਾਲ ਸਰਕਾਰੀ ਆਪਣਾ ਵੇਖ ਲਓ, ਇੱਥੇ ਕੋਈ ਡਾਕਟਰ ਨਹੀਂ ਹੈ, ਕੋਈ ਛੋਟੀ ਜਿਹੀ ਸੱਟ ਲੱਗ ਜੇ ਤਾਂ ਫਰੀਦਕੋਟ ਤੋਂ ਘੱਟ ਗੱਲ ਨਹੀਂ ਕਰਦੇ ਕੋਈ ਡਾਕਟਰ ਰੈਫਰ ਕਰਨ ਦੀ। ਸੋ ਉਹ ਗੱਲਾਂ ਬਹੁਤ, ਇੱਥੇ ਲੋਕ ਦੁਖੀ ਨੇ, ਉੱਥੇ ਜਾਂਦੇ ਜਾਂਦੇ ਕਈ ਵਿਚਾਰੇ ਆਪਣੀ ਜਾਨ ਗਵਾ ਬੈਠਦੇ ਨੇ ਇਲਾਜ ਨਾ ਮਿਲਣ ਕਰਕੇ। ਸਕੂਲ ਦੀ ਗੱਲ ਕਰੀਏ, ਕਾਲਜ ਦੀ ਗੱਲ ਕਰੀਏ, ਬਹੁਤ ਬੁਰਾ ਹਾਲ ਹੈ। ਜੋ ਐਜੂਕੇਸ਼ਨ ਅਤੇ ਹੈਲਥ ਦਾ ਜਿਹੜਾ ਸਿਸਟਮ ਹੈ ਇੱਥੇ ਬਹੁਤ ਵਿਗੜਿਆ। ਇਹ ਸਾਰੇ ਕੁਝ ਅਸੀਂ ਇਸ ਵਾਰੀ ਫਾਜ਼ਿਲਕਾ ਦੇ ਲੋਕਾਂ ਦੇ ਸਾਥ ਨਾਲ ਜਿੱਤ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਜੋ ਬਣ ਵੀ ਜੋ ਲੋਕ ਬਣਾਉਣ ਦਾ ਮਨ ਬਣਾਈ ਬੈਠੇ ਨੇ, ਅਤੇ ਬਹੁਤ ਵੱਡੇ ਸੀਟਾਂ, ਮੈਂ ਸਮਝਦਾ 100 ਦੇ ਕਰੀਬ ਸੀਟਾਂ ਜਿਹੜੀਆਂ ਪੰਜਾਬ ਦੇ ਲੋਕ ਆਮ ਆਦਮੀ ਪਾਰਟੀ ਨੇ ਜਿਤਾ ਕੇ ਪੰਜਾਬ ਵਿੱਚ ਇਸ ਵਾਰ ਆਮ ਆਦਮੀ ਪਾਰਟੀ ਸਰਕਾਰ ਬਣਾਉਣ ਜਾ ਰਹੇ ਨੇ। ਸੋ ਮੈਂ ਸਾਰੇ ਫਾਜ਼ਿਲਕਾ ਵਾਸੀਆਂ ਨੂੰ ਵਿਸ਼ਵਾਸ ਦਿਵਾਉਣਾ, ਤੁਹਾਡੇ ਸਾਥ ਨਾਲ ਜਿੱਤ ਕੇ 2022 ਦੀਆਂ ਵਿਧਾਨ ਸਭਾ ਚੋਣਾਂ, ਮੈਂ ਜਿੰਨਾ ਵੀ ਐਜੂਕੇਸ਼ਨ ਦਾ ਸਿਸਟਮ ਇੱਥੇ ਖਰਾਬ ਹੈ, ਹੈਲਥ ਦਾ ਸਿਸਟਮ ਖਰਾਬ ਹੈ, ਸਾਰੇ ਨੂੰ ਪਹਿਲ ਦੇ ਆਧਾਰ 'ਤੇ ਅਸੀਂ ਸੈੱਟ ਕਰਾਂਗੇ। ਜੇ ਗੱਲ ਕੀਤੀ ਜਾਵੇ ਫਾਜ਼ਿਲਕਾ ਦੀ ਸੀਟ ਤੋਂ ਲੈ ਕੇ, ਜਿਹੜੇ ਕੈਂਡੀਡੇਟ ਜਿਹੜੇ ਆਮ ਆਦਮੀ ਪਾਰਟੀ ਉਹ ਬੜੇ ਇੱਛੁਕ ਹੈਗੇ ਸਨ, ਕੀ ਸਾਰੇ ਇੱਕੋ ਕੇ ਚੱਲਣਗੇ ਹੁਣ? ਦੇਖੋ ਜੀ, ਆਮ ਆਦਮੀ ਪਾਰਟੀ ਦੇ ਵਿੱਚ ਸਾਰਿਆਂ ਦਾ ਇੱਕੋ ਮੋਟਿਵ ਹੈ ਕਿ ਅਰਵਿੰਦ ਕੇਜਰੀਵਾਲ ਦੀ ਜੋ ਸੋਚ ਹੈ ਕਿ ਉਹਨਾਂ ਨੇ ਜੋ ਬੀੜਾ ਚੱਕਿਆ ਦੇਸ਼ ਦੇ ਜੋ ਵਿੱਚ ਜੋ ਰਾਜਨੀਤੀ ਬਹੁਤ ਨਿਚਲੇ ਸਤਰ 'ਤੇ ਚਲੀ ਗਈ ਹੈ, ਜੋ ਵੀ ਇੱਥੇ ਜਿੱਤਦਾ ਸਿਰਫ ਲੋਕਾਂ ਦੇ ਟੈਕਸਾਂ ਦੇ, ਜੋ ਸਰਕਾਰ ਨੂੰ ਟੈਕਸ ਜਾਂਦੇ ਨੇ ਉਹਨਾਂ ਦੇ ਬਦਲੇ, ਜੋ ਵਿਕਾਸ ਕਰਾਉਣਾ ਦਾ ਜੇ ਕੋਈ ਵਿਕਾਸ ਨਹੀਂ ਕਰਾਉਂਦਾ, ਕਰਪਸ਼ਨ ਇੰਨੀ ਜ਼ਿਆਦਾ ਵੱਧ ਚੁੱਕੀ ਹੈ, ਘਰ ਭਰ ਰਹੇ ਲੀਡਰ, ਉਹ ਦਿੱਲੀ ਦੇ ਵਿੱਚ ਉਹਨਾਂ ਨੇ ਬਹੁਤ ਵਧੀਆ ਕੰਮ ਕਰਕੇ ਵਿਖਾਏ ਨੇ, ਉਹ ਸਾਰਾ ਕੁਝ ਉਹਨਾਂ ਨੇ ਉੱਥੇ ਲੁੱਟ ਬੰਦ ਕੀਤੀ ਹੈ। ਹੈਲਥ ਦਾ ਸਿਸਟਮ ਬਹੁਤ ਵਧੀਆ ਦਿੱਲੀ, ਐਜੂਕੇਸ਼ਨ ਦਾ ਸਿਸਟਮ ਬਹੁਤ ਵਧੀਆ, ਉਹ ਸਾਰਾ ਕੁਝ ਵੇਖਦੇ ਹੋਏ ਲੋਕ ਜੋ ਨੇ ਜਾਂ ਜਿਹੜੇ ਵੀ ਟਿਕਟ ਮੰਗ ਰਹੇ ਸੀ ਉਹ ਸਾਰੇ ਆਮ ਆਦਮੀ ਪਾਰਟੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਨਾਲ ਜੁੜੇ ਨੇ, ਉਹ ਜਿੰਨੇ ਵੀ ਨੇ ਸਾਰੇ ਅਸੀਂ ਰਲ ਮਿਲ ਕੇ ਅਤੇ ਫਾਜ਼ਿਲਕਾ ਦੇ ਵਿੱਚ ਚੱਲਾਂਗੇ। ਆਖਿਰ ਦੇ ਵਿੱਚ ਫਾਜ਼ਿਲਕਾ ਵਾਸੀਆਂ ਨੂੰ ਜਾਂ ਫਾਜ਼ਿਲਕਾ ਹਲਕੇ ਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਟਿਕਟ ਮਿਲਣ ਤੋਂ ਬਾਅਦ? ਮੈਂ ਫਾਜ਼ਿਲਕਾ ਦੇ ਜੋ ਨਿਵਾਸੀ ਨੇ, ਮੈਂ ਸਾਰਿਆਂ ਦਾ ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਕਰਦਾ, ਜੋ ਤੁਹਾਡੀ ਆਵਾਜ਼ ਪਾਰਟੀ ਤੱਕ ਪਹੁੰਚੀ, ਸਰਵੇ ਹੋਇਆ, ਉਹਦੇ ਵਿੱਚ ਤੁਸੀਂ ਸਾਰਿਆਂ ਨੇ ਇਸ ਆਪਦੇ ਬੇਟੇ ਦਾ ਜੋ ਨਾਮ ਇੱਥੋਂ ਭੇਜਿਆ, ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਜੋ ਅੱਜ ਮੈਨੂੰ ਆਮ ਆਦਮੀ ਪਾਰਟੀ ਨੇ ਟਿਕਟ ਦਿੱਤੀ ਹੈ। ਮੈਂ ਤੁਹਾਨੂੰ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ ਕਿ ਤੁਸੀਂ ਸਾਰੇ ਮੇਰੇ 'ਤੇ ਜਿਵੇਂ ਵਿਸ਼ਵਾਸ ਕਰ ਰਹੇ ਹੋ ਐਵੇਂ ਹੀ ਮੈਨੂੰ ਵੋਟਾਂ ਪਾ ਕੇ ਇੱਥੋਂ ਜਿਤਾਓਗੇ, ਅਤੇ ਜਿੱਤਣ ਤੋਂ ਬਾਅਦ ਫਾਜ਼ਿਲਕਾ ਦਾ ਜੋ ਨਕਸ਼ਾ ਹੈ, ਜੋ ਡਿਵੈਲਪਮੈਂਟ ਇੱਥੇ ਜੋ ਕਈ ਚਿਰਾਂ ਤੋਂ ਰੁਕੀ ਪਈ ਹੈ, ਹੈਲਥ ਦਾ ਸਿਸਟਮ ਖਰਾਬ ਹੈ, ਐਜੂਕੇਸ਼ਨ ਦਾ ਸਿਸਟਮ ਖਰਾਬ ਹੈ, ਸਭ ਨਾਲੋਂ ਪਹਿਲਾਂ ਇਹ ਸਾਰਾ ਕੰਮ ਆਪਾਂ ਸਹੀ ਕਰਕੇ ਫਾਜ਼ਿਲਕਾ ਦੇ ਲੋਕਾਂ ਨੂੰ ਇੱਕ ਚੰਗੀ ਜ਼ਿੰਦਗੀ ਦੇਵਾਂਗੇ। ਜੀ ਧੰਨਵਾਦ। ਅਤੇ ਸਾਡੇ ਨਾਲ ਸਾਥੀ ਮੌਜੂਦ ਨੇ, ਇਹਨਾਂ ਦੇ ਸਮਰਥਕ ਆ ਜੋ ਅੱਗੇ ਆ ਜਾਓ ਥੋੜ੍ਹਾ ਜੀ। ਹਾਂਜੀ, ਕੀ ਨਾਮ ਆਪਣਾ? ਮੇਰਾ ਨਾਮ ਹਰਨੇਕ ਸਿੰਘ ਹੈ ਜੀ, ਅਤੇ ਮੈਂ ਸਰਪੰਚ ਪਿੰਡ ਓਜਾਵਾਲੀ ਤੋਂ। ਹਾਂਜੀ, ਅਤੇ ਸਾਨੂੰ ਜਿਹੜਾ ਹੈਗਾ ਅੱਜ ਪਾਰਟੀ ਆਮ ਆਦਮੀ ਪਾਰਟੀ ਨੇ ਵਾਕਈ ਅੱਜ ਆਮ ਵਾਲੀ ਗੱਲ ਕਰਕੇ ਦਿਖਾ ਤੀ, ਜੋ ਫਾਜ਼ਿਲਕਾ ਤੋਂ ਇੱਕ ਆਮ ਪਰਿਵਾਰ ਦੇ ਨਰਿੰਦਰ ਸਮਣਾ ਜੀ ਨੂੰ ਜਿਹੜੀ ਟਿਕਟ ਦਿੱਤੀ ਹੈ, ਅਤੇ ਅਸੀਂ ਜਿਹੜਾ ਹੈਗਾ ਅਰਵਿੰਦ ਕੇਜਰੀਵਾਲ ਜੀ, ਪਾਰਟੀ ਪ੍ਰਧਾਨ ਭਗਵੰਤ ਮਾਨ ਜੀ ਦਾ, ਸਾਰਿਆਂ ਦਾ ਅਸੀਂ ਸ਼ੁਕਰੀਆ ਕਰਦੇ ਹਾਂ। ਅਸੀਂ ਸਾਰੇ ਜਿਹੜੇ ਵਰਕਰ ਹਾਂ ਨਾ ਫਾਜ਼ਿਲਕਾ ਦੇ, ਅਸੀਂ ਇਹ ਫਾਜ਼ਿਲਕਾ ਦੀ ਜਿਹੜੀ ਸੀਟ ਹੈ ਪੰਜਾਬ ਦੇ ਪਹਿਲੇ ਨੰਬਰ 'ਤੇ ਜਿਹੜੀ ਇਹ ਸੀਟ ਜਿਤਾ ਕੇ ਅਤੇ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਾਵਾਂਗੇ। ਜੇ ਗੱਲ ਕੀਤੀ ਜਾਵੇ ਅੱਜ ਤੋਂ ਕੁਝ ਸਮਾਂ ਪਹਿਲਾਂ ਜਦੋਂ ਅਕਾਲੀ ਦਲ ਵਿੱਚ ਆਉਂਦੇ ਸਨ ਸਮਨਾ ਜੀ, ਉਦੋਂ ਵੀ ਤੁਹਾਡੇ ਜਿਹੜੇ ਪੂਰਵ ਸਰਪੰਚ ਸੀ ਜਾਂ ਮੌਜੂਦਾ ਸਰਪੰਚ ਸੀ ਉਹਨਾਂ ਵੱਲੋਂ ਜਿਹੜੀ ਕਿ ਮੰਗ ਰੱਖੀ ਗਈ ਸੀ ਅਕਾਲੀ ਦਲ ਵੱਲੋਂ ਸੀਟ 'ਤੇ ਜਿਹੜੀ ਟਿਕਟ ਮਿਲੇ, ਅਤੇ ਉਦੋਂ ਦੀ ਜਿਹੜੀ ਲਹਿਰ ਹੈ ਅੱਜ ਕਾਮਯਾਬ ਹੋਈ ਹੈ? ਦੇਖੋ ਜੀ, ਨਰਿੰਦਰ ਸਮਣਾ ਬਹੁਤ ਹੀ ਚਿਰ ਤੋਂ ਪਹਿਲਾਂ ਤੋਂ ਹੀ
ਇਹ ਲੋਕਾਂ ਦੀ ਸੇਵਾ ਵਿੱਚ ਪਿੰਡ ਪਿੰਡ ਹਰ ਜਗ੍ਹਾ 'ਤੇ ਜੇ ਗੱਲ ਕਰੀਏ ਕਮਿਊਨਿਟੀ ਦੀ ਇਹ ਕਮਿਊਨਿਟੀ ਨੂੰ ਲੈ ਕੇ ਕਦੇ ਵੀ ਨਹੀਂ ਚੱਲਿਆ ਇਹਨੇ ਹਰ ਵਰਗ ਦੇ ਹਰ ਸਟੂਡੈਂਟ ਦੇ ਨਾਲ ਸਟੂਡੈਂਟ ਦੀ ਨੌਜਵਾਨਾਂ ਦੀ ਆਵਾਜ਼ ਬਣ ਕੇ ਉਭਰਿਆ ਜੇ ਗੱਲ ਕਰੀਏ ਅਕਾਲੀ ਦਲ ਦੀ ਜਦੋਂ ਅਕਾਲੀ ਦਲ ਦੇ ਵਿੱਚ ਸੀ ਤਾਂ ਨਰਿੰਦਰ ਸਵਣਾ ਜੀ ਨੂੰ ਔਰ ਸਾਨੂੰ ਸਾਰਿਆਂ ਨੂੰ ਪਤਾ ਲੱਗਿਆ ਵੀ ਅਕਾਲੀ ਦਲ ਦੇ ਵਿੱਚ ਜਿਹੜਾ ਹੈਗਾ ਉੱਥੇ ਕੋਈ ਉਹ ਅਮੀਰਾਂ ਦੀ ਪਾਰਟੀ ਹੈ ਕੋਈ ਗਰੀਬ ਦੀ ਉਹ ਬਾਂਹ ਨਹੀਂ ਫੜਦੇ ਇਸ ਕਰਕੇ ਜਿਹੜਾ ਹੈਗਾ ਨਰਿੰਦਰ ਸਵਣਾ ਨੇ ਆਮ ਆਦਮੀ ਪਾਰਟੀ ਦੀਆਂ ਜੋ ਦਿੱਲੀ ਦੇ ਵਿੱਚ ਕੰਮ ਹੋਏ ਐਜੂਕੇਸ਼ਨ ਦੀ ਗੱਲ ਕਰੀਏ ਹੈਲਥ ਦੀ ਹੈਲਥ ਸਿਸਟਮ ਦੀ ਗੱਲ ਕਰੀਏ ਉਹ ਸਾਰਾ ਕੁਝ ਵੇਖਦੇ ਹੋਏ ਨਰਿੰਦਰ ਸਵਣਾ ਨੇ ਮਨ ਬਣਾਇਆ ਆਮ ਆਦਮੀ ਪਾਰਟੀ ਜੁਆਇਨ ਕਰਨ ਦਾ ਔਰ ਅਸੀਂ ਜਿਹੜੇ ਸਾਰੇ ਸੀ ਸਾਡੇ ਜਿੰਨੇ ਸਰਪੰਚ ਨੇ ਬਹੁਤ ਸਾਰੇ ਸਰਪੰਚ ਅਸੀਂ ਸਮਰਥਨ ਦਿੱਤਾ ਅਤੇ ਅਸੀਂ ਨਾਲ ਜਾ ਕੇ ਜਿਹੜਾ ਪਾਰਟੀ ਇਹਨਾਂ ਨੇ ਜੁਆਇਨ ਕੀਤੀ ਔਰ ਇਹਦੇ ਨਾਲ ਜਿਹੜਾ ਹੈਗਾ ਅੱਜ ਪਾਰਟੀ ਨੇ ਇਹਦੀ ਚੰਗੀ ਕਾਰਗੁਜ਼ਾਰੀ ਵੇਖਦੇ ਹੋਏ ਔਰ ਇੱਕ ਆਮ ਜਿਹੇ ਪਰਿਵਾਰ ਦੇ ਮੁੰਡੇ ਨੂੰ ਅੱਜ ਫਾਜ਼ਿਲਕਾ ਤੋਂ ਜਿਹੜਾ ਹੈਗਾ ਆਮ ਆਦਮੀ ਪਾਰਟੀ ਦੀ ਆਮ ਪਰਿਵਾਰ ਨੂੰ ਅੱਜ ਟਿਕਟ ਦੇ ਕੇ ਮੈਂ ਕਹਿੰਦਾ ਬਹੁਤ ਵੱਡਾ ਜਿਹੜਾ ਕੰਮ ਕੀਤਾ ਹੈ ਜੀ ਜੀ ਧੰਨਵਾਦ ਹਾਂਜੀ ਆਪਣਾ ਕੀ ਨਾਮ ਹੈ ਜੀ ਪਰਮਜੀਤ ਸਿੰਘ ਪਿੰਡ ਨੂਰ ਸ਼ਾਹ ਜੀ ਜੀ ਬੜੇ ਥੋੜ੍ਹੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ 'ਚ ਆਉਣ ਤੋਂ ਬਾਅਦ ਟਿਕਟ ਅੱਜ ਪ੍ਰਾਪਤ ਕੀਤੀ ਹੈ ਹਾਂਜੀ ਅਤੇ ਜਿੱਤ ਨੂੰ ਲੈ ਕੇ ਕਿੰਨਾ ਕੁ ਆਸਾਨੀ ਰਹੇਗੀ ਜਿੱਤ ਤਾਂ ਪੰਜਾਬ ਵਿੱਚ ਪਹਿਲੇ ਨੰਬਰ 'ਤੇ ਆਵੇਗੀ ਬਾਕੀ ਜਿਹੜਾ ਅੱਗੇ ਸੁਣਦੇ ਸੀ ਅਸੀਂ ਦਿੱਲੀ ਦੇ ਵਿੱਚ ਕੇਜਰੀਵਾਲ ਸਾਹਿਬ ਜਿਹੜਾ ਪਾਰਟੀ ਦੇ ਮੁੱਖ ਨੇ ਉਹਨਾਂ ਦੀ ਕੀ ਸੋਚ ਹੈ ਵੀ ਜੇ ਉਹਨਾਂ ਵੇਖਣਾ ਵੀ ਛੋਟਾ ਕਿ ਵੱਡਾ ਘਰ ਨਹੀਂ ਵੇਖਣਾ ਦੂਜੀਆਂ ਪਾਰਟੀਆਂ ਜਿੰਨੀਆਂ ਵੀ ਹਨ ਉਹ ਵੱਡੀਆਂ ਹਵੇਲੀਆਂ ਵਹਿੰਦੀਆਂ ਨੇ ਵੱਡੇ ਪੈਸੇ ਵਾਲਿਆਂ ਨੂੰ ਵਹਿੰਦੀਆਂ ਨੇ ਪਰ ਇੱਕ ਆਮ ਆਦਮੀ ਪਾਰਟੀ ਜਿਹੜੀ ਆਪ ਜਿਵੇਂ ਕਹਿੰਦੇ ਵੀ ਆਪ ਪਾਰਟੀ ਆਪ ਦੀ ਪਾਰਟੀ ਹੈ ਵੀ ਉਹਨਾਂ ਤੁਸੀਂ ਵਹਿੰਦੇ ਹੀ ਪਏ ਨੇ ਵੀ ਕਿੱਡਾ ਕੁ ਵੱਡਾ ਘਰ ਹੈ ਕਿੱਡਾ ਕੁ ਸ਼ਾਹੂਕਾਰ ਬੰਦਾ ਹੈ ਪਰ ਉਹਨਾਂ ਵਧੀਆ ਸੋਚ ਕੀਤੀ ਹੈ ਇਹ ਸੱਚਾਈ ਉਹਨਾਂ ਦੱਸ ਦਿੱਤੀ ਹੈ ਕਿ ਇਹ ਗਰੀਬ ਦੀ ਵੀ ਮਦਦ ਕਰਦੇ ਨੇ ਔਰ ਪਛਾਣ ਵੀ ਕਰਦੇ ਨੇ ਵੀ ਕਿਹੜਾ ਬੰਦਾ ਅੱਗੇ ਆ ਸਕਦਾ ਹੈ ਕਿਹੜਾ ਲੋਕਾਂ ਦੇ ਕੰਮ ਕਰ ਸਕਦਾ ਹੈ ਜੀ ਤਾਂ ਇਹਨਾਂ ਦਾ ਕਹਿਣਾ ਹੈ ਕਿ ਇੱਕ ਆਮ ਆਦਮੀ ਨੂੰ ਜਿਹੜੀ ਟਿਕਟ ਦਿੱਤੀ ਗਈ ਹੈ ਫਾਜ਼ਿਲਕਾ ਹਲਕੇ ਤੋਂ ਸਾਡੇ ਨਾਲ ਹੋਰ ਵੀ ਇੱਥੇ ਯੁਵਾ ਵੀ ਮੌਜੂਦ ਨੇ ਹਾਂਜੀ ਕੀ ਨਾਮ ਆਪਣਾ ਵਿਪਨ ਚਾਵਲਾ ਹਾਂਜੀ ਵਿਪਨ ਜੀ ਕੀ ਕਹਿਣਾ ਚਾਹੋਗੇ ਨਰਿੰਦਰਪਾਲ ਸਵਣਾ ਜੀ ਨੂੰ ਟਿਕਟ ਦਿੱਤੀ ਗਈ ਮੈਂ ਕਹਿੰਦਾ ਜੀ ਇੱਕ ਬਹੁਤ ਵਧੀਆ ਯੂਥ ਚਿਹਰਾ ਪੜ੍ਹਿਆ ਲਿਖਿਆ ਨੌਜਵਾਨ ਫਿਰ ਆਮ ਪਰਿਵਾਰ ਦੇ ਵਿੱਚ ਸਭ ਤੋਂ ਵੱਡੀ ਗੱਲ ਆਮ ਪਰਿਵਾਰ ਦੇ ਵਿੱਚੋਂ ਇਹ ਚਿਹਰਾ ਹੈ ਇੱਥੇ ਕੇਜਰੀਵਾਲ ਸਰਕਾਰ ਨੇ ਸਾਬਿਤ ਕਰਤਾ ਕਿ ਇੱਕ ਆਮ ਘਰ ਦੇ ਬੰਦੇ ਨੂੰ ਵੀ ਅਸੀਂ ਹੱਥ ਰੱਖ ਕੇ ਟਿਕਟ ਨਿਵਾ ਸਕਦੇ ਹਾਂ ਇਹ ਸਭ ਤੋਂ ਬਹੁਤ ਵੱਡੀ ਗੱਲ ਹੈ ਕਿ ਇੱਕ ਆਮ ਸਧਾਰਨ ਜੇ ਪਰਿਵਾਰ ਦੇ ਵਿੱਚੋਂ ਉੱਠਿਆ ਬੰਦਾ ਕੋਈ ਪਿਛੋਕੜ ਰਾਜਨੀਤੀ ਨਹੀਂ ਕੋਈ ਕੁਛ ਨਹੀਂ ਅਤੇ ਉਹਨੂੰ ਟਿਕਟ ਦੇ ਕੇ ਨਿਵਾਜਿਆ ਇਹ ਫਾਜ਼ਿਲਕਾ ਦੇ ਵਿੱਚੋਂ ਸਭ ਤੋਂ ਵੱਡੀ ਲੀਡ 'ਤੇ ਇਹ ਸੀਟ ਨਿਕਲੂਗੀ ਜੀ ਫਾਜ਼ਿਲਕਾ ਹਲਕੇ ਦੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਮੈਂ ਤਾਂ ਇਹ ਅਪੀਲ ਕਰੂੰਗਾ ਇੱਕ ਯੰਗ ਚਿਹਰਾ ਨੇ ਬਹੁਤ ਨੌਜਵਾਨ ਚਿਹਰਾ ਨੇ ਨੌਜਵਾਨਾਂ ਦੀ ਜਾਨ ਅਤੇ ਸ਼ਾਨ ਅਤੇ ਆਣ ਬਣੀ ਹੋਈ ਹੈ ਇਹ ਨੌਜਵਾਨਾਂ ਨੂੰ ਚਾਹੀਦਾ ਵੱਧ ਤੋਂ ਵੱਧ ਚੜ੍ਹ ਕੇ ਇਹਨਾਂ ਦੇ ਨੌਜਵਾਨ ਵੀਰ ਦੀ ਹੈਲਪ ਕਰਨ ਅਤੇ ਨੌਜਵਾਨਾਂ ਦੇ ਇੱਕ ਵਧੀਆ ਮੈਸੇਜ ਆਊਗਾ ਵੀ ਇੱਕ ਨੌਜਵਾਨ ਯੰਗ ਚਿਹਰਾ ਇੱਕ ਮੈਦਾਨ ਦੇ ਵਿੱਚ ਉਤਰਿਆ ਇਹ ਨੌਜਵਾਨਾਂ ਦੀ ਇੱਕ ਤਾਕਤ ਬਣੂਗਾ ਨੌਜਵਾਨਾਂ ਦੇ ਆਵਾਜ਼ ਲੈ ਕੇ ਉੱਪਰ ਤੱਕ ਜਾਊਗਾ ਜੀ ਤਾਂ ਇਹ ਨਰਿੰਦਰਪਾਲ ਸਵਣਾ ਜੀ ਦੇ ਜਿਹੜੇ ਕਿ ਸਮਰਥਕ ਨੇ ਬੜੀ ਖੁਸ਼ੀ ਜ਼ਾਹਿਰ ਕਰ ਰਹੇ ਨੇ ਕਿ ਇੱਕ ਆਮ ਆਦਮੀ ਨੂੰ ਜਿਹੜੀ ਕਿ ਟਿਕਟ ਮਿਲੀ ਹੈ ਹਲਕੇ ਫਾਜ਼ਿਲਕਾ ਤੋਂ ਸਾਡੇ ਨਾਲ ਇੱਕ ਹੋਰ ਸਾਥੀ ਉਹਨਾਂ ਦੇ ਮੌਜੂਦ ਨੇ ਹਾਂਜੀ ਕੀ ਨਾਮ ਆਪਣਾ ਅਤੇ ਕਿਹੜੇ ਪਿੰਡ ਤੋਂ ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ ਸਾਬਕਾ ਸਰਪੰਚ ਪਿੰਡ ਆਲਮ ਸ਼ਾਹ ਤੋਂ ਜੀ ਸਰਪੰਚ ਸਾਹਿਬ ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਟਿਕਟ ਮਿਲੀ ਹੈ ਕੁਝ ਹੀ ਸਮੇਂ ਦੇ ਵਿੱਚ ਜਿਹੜਾ ਕਿ ਅਕਾਲੀ ਦਲ ਛੱਡਣ ਤੋਂ ਬਾਅਦ ਆਮ ਆਦਮੀ ਪਾਰਟੀ ਜੁਆਇਨ ਕਰਨ ਤੋਂ ਬਾਅਦ ਅਤੇ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਅਤੇ ਕਿਸ ਤਰ੍ਹਾਂ ਜਿੱਤ ਨੂੰ ਦੇਖੋਗੇ ਪਹਿਲਾਂ ਤਾਂ ਜੀ ਅਸੀਂ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰਸ਼ਿਪ ਉਹਨਾਂ ਦੇ ਓਨਰ ਅਰਵਿੰਦ ਕੇਜਰੀਵਾਲ ਜੀ ਔਰ ਭਗਵੰਤ ਮਾਨ ਜਰਨੈਲ ਸਿੰਘ ਜੀ ਰਾਘਵ ਚੱਡਾ ਜੀ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦੇ ਹਾਂ ਕਿਉਂਕਿ ਇੱਕ ਆਮ ਜਿਹੇ ਪਰਿਵਾਰ ਵਿੱਚੋਂ ਨਰਿੰਦਰਪਾਲ ਸਿੰਘ ਸਵਣਾ ਜੀ ਨੂੰ ਕੋਈ ਪੈਸੇ ਨੂੰ ਮੁੱਖ ਨਾ ਰੱਖਦੇ ਹੋਏ ਇੱਕ ਨਿਰਪੱਖ ਹੋ ਕੇ ਇੱਕ ਸਰਵੇ ਦੇ ਆਧਾਰ 'ਤੇ ਟਿਕਟ ਦਿੱਤੀ ਹੈ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਦਾ ਔਰ ਜੋ ਪਹਿਲਾਂ ਫਾਜ਼ਿਲਕਾ ਦੇ ਹਾਲਾਤ ਦੂਜੀਆਂ ਪਾਰਟੀਆਂ ਨੇ ਬਣਾ ਰੱਖੇ ਆ ਅੱਜ ਸਾਰੇ ਪਿੰਡ ਦੇ ਸਾਰੇ ਸ਼ਹਿਰ ਸਾਰੇ ਪਿੰਡਾਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਕਿਉਂਕਿ ਇੱਕ ਆਮ ਬੰਦੇ ਨੂੰ ਟਿਕਟ ਮਿਲੀ ਹੈ ਬੜੀ ਖੁਸ਼ੀ ਬੜਾ ਮਾਹੌਲ ਬਣ ਗਿਆ ਹੈ ਲੋਕਾਂ ਨੇ ਮਨ ਤਾਂ ਪਹਿਲਾਂ ਹੀ ਬਣਾਇਆ ਹੋਇਆ ਕਿਉਂਕਿ ਦਿੱਲੀ ਦੇ ਕੰਮ ਵੇਖ ਕੇ ਦਿੱਲੀ ਦੇ ਵਿੱਚ ਜਿਵੇਂ ਅਰਵਿੰਦ ਕੇਜਰੀਵਾਲ ਜੀ ਨੇ ਹੈਲਥ ਸਿਸਟਮ ਕੀਤਾ ਹੈ ਔਰ ਐਜੂਕੇਸ਼ਨ ਸਿਸਟਮ ਕੀਤਾ ਹੈ ਉਹਨੂੰ ਵੇਖਦੇ ਹੋਏ ਪੰਜਾਬ ਵਿੱਚ ਇੱਕ ਮਾਡਲ ਸੋਚੀ ਬੈਠੇ ਹਾਂ ਕਿ ਉਹਦੇ ਵਾਂਗੂ ਹੀ ਸਾਨੂੰ ਪੰਜਾਬ ਵਿੱਚ ਸਹੂਲਤਾਂ ਦਿੱਤੀਆਂ ਜਾਣਗੀਆਂ ਔਰ ਉਹੀ ਆਸ ਲੈ ਕੇ ਚੱਲਦੇ ਹਾਂ ਅੱਜ ਵੀ ਅਸੀਂ ਉਹੀ ਉਹਨਾਂ ਦੀ ਸੋਚ ਦੇ ਸਦਕਾ ਹੀ ਨਰਿੰਦਰਪਾਲ ਸਵਣਾ ਜੀ ਦੇ
ਟਿਕਟ ਮਿਲਦੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਜੀ। ਤਾਂ ਇਹ ਉਹਨਾਂ ਦੇ ਸਮਰਥਕਾਂ ਵੱਲੋਂ ਜਿਹੜੀ ਕਿ ਖੁਸ਼ੀ ਮਨਾਈ ਜਾ ਰਹੀ ਹੈ ਟਿਕਟ ਮਿਲਣ ਤੋਂ ਬਾਅਦ, ਐਲਾਨੇ ਜਾਣ ਤੋਂ ਬਾਅਦ। ਮੈਂ ਇੱਕ ਵਾਰ ਫਿਰ ਤੁਹਾਡੇ ਕੋਲ ਆਵਾਂਗਾ ਜੀ। ਜੀ ਜੀ ਜੀ, ਜੇ ਆਪਾਂ ਗੱਲ ਕਰੀਏ ਪਿੰਡਾਂ ਨੂੰ ਲੈ ਕੇ, ਜੀ ਜੀ, ਪਿੰਡਾਂ ਦੇ ਵਿੱਚ ਕੀ ਮੁੱਦੇ ਨੇ, ਕੀ ਉਹਨਾਂ ਦੀ ਆਵਾਜ਼ ਹੈ ਜਿਹੜੀ ਕਿ ਜ਼ਰੂਰੀ ਹੈ, ਜ਼ਰੂਰਤ ਉਹਨਾਂ ਦੀ ਹੈ, ਜੋ ਮੰਗ ਹੋਵੇ ਪਿੰਡਾਂ ਦੇ ਵਿੱਚ? ਪਿੰਡਾਂ ਦੇ ਵਿੱਚ ਵੇਖੋ ਜੀ, ਗੱਲ ਕਰੀਏ ਤਾਂ ਪਿੰਡਾਂ ਦੇ ਵਿੱਚ ਡਿਵੈਲਪਮੈਂਟ ਹੋਣ ਵਾਲੀ ਕਾਫੀ ਹੈ। ਜੇ ਸਕੂਲਾਂ ਦੀ ਗੱਲ ਕਰੀਏ, ਕੋਈ ਆ ਰੰਗ ਵਗੈਰਾ ਕਰਕੇ ਜਾਂ ਚਾਰ ਮੂਰਤੀਆਂ ਬਣਾ ਕੇ, ਪਿਕਚਰਾਂ ਬਣਾ ਕੇ ਕੋਈ ਮਾਡਲ ਸਕੂਲ ਜਾਂ ਦਿੱਲੀ ਵਰਗੀ ਅਸੀਂ ਗੱਲ ਨਹੀਂ ਕਰ ਸਕਦੇ। ਐਜੂਕੇਸ਼ਨ ਸਿਸਟਮ ਦਾ ਬੜਾ ਮਾੜਾ ਹਾਲ ਹੈ, ਹੋਸਪਿਟਲਾਂ ਦਾ, ਡਿਸਪੈਂਸਰੀਆਂ ਦਾ ਆਪਾਂ ਸਾਰੇ ਜਾਣਦੇ ਹੀ ਹਾਂ। ਔਰ ਪਿੰਡਾਂ ਦੇ ਵਿੱਚ ਵੀ ਜੇ ਗੱਲ ਕਰੀਏ, ਮੌਜੂਦਾ ਜਿਹੜੇ ਇੱਥੋਂ ਦੇ MLA ਸੀ ਜਾਂ ਕਾਂਗਰਸ ਦੀ ਗੱਲ ਕਰੀਏ, ਉਹਨਾਂ ਨੇ ਵਾਅਦੇ ਕੀਤੇ ਸੀ, ਉਹ ਬਿਲਕੁਲ ਇੱਕ ਵੀ ਵਾਅਦਾ ਉਹਨਾਂ ਨੇ ਪੂਰਾ ਨਹੀਂ ਕੀਤਾ। ਜੇ ਗੱਲ ਕਰੀਏ ਬੇਰੁਜ਼ਗਾਰੀ, ਬੇਰੁਜ਼ਗਾਰੀ ਉੱਦਾਂ ਹੀ ਤੁਰੀ ਫਿਰਦੀ ਹੈ। ਆਹ ਵੇਖੋ ਜੀ, ETT ਟੀਚਰ ਜਿਹੜੇ ਨੇ 65-3364 ਪੋਸਟਾਂ ਕੱਢ ਕੇ, ਪਟਵਾਰੀਆਂ ਦੀਆਂ, ਪੰਜਾਬ ਪੁਲਿਸ ਦੀਆਂ, ਕੋਈ ਅੱਜ ਤੱਕ ਇਹਨਾਂ ਨੇ ਭਰਤੀ ਸਿਰੇ ਛੜਾਈ ਹੈ? ਸਾਡੇ ਨੌਜਵਾਨ ਜਿਹੜੇ ਨੇ, ਸਾਡੇ ਆਪਦੇ ਭਰਾ, ਉਹ ਸੜਕਾਂ 'ਤੇ ਲਾਠੀਆਂ ਡਾਂਗਾਂ ਖਾ ਰਹੇ ਨੇ। ਆਹ ਸਿਸਟਮ ਇਹਨਾਂ ਨੇ ਦਿੱਤਾ। ਪਿੰਡਾਂ ਦੇ ਵਿੱਚ ਜਿਹੜਾ ਹੈਗਾ ਬਹੁਤ ਸਾਰਾ ਜਿਹੜਾ ਹੈਗਾ ਬੇਰੁਜ਼ਗਾਰੀ ਹੈ। ਮੈਂ ਬੇਰੁਜ਼ਗਾਰੀ 'ਤੇ ਗੱਲ ਕਰਾਂਗਾ। ਔਰ ਡਿਵੈਲਪਮੈਂਟ ਦੀ ਵੀ ਗੱਲ ਕਰੀਏ ਤਾਂ ਡਿਵੈਲਪਮੈਂਟ ਬਹੁਤ ਹੋਣ ਵਾਲੀ ਹੈ, ਬਹੁਤ ਇਹਨਾਂ ਨੇ ਪਾਰਸ਼ੈਲਟੀਆਂ ਕੀਤੀਆਂ ਨੇ ਪਿੰਡਾਂ ਦੇ ਵਿੱਚ। ਜੇ ਗੱਲ ਕਰੀਏ ਮੇਰੇ ਪਿੰਡ ਦੇ ਵਿੱਚ, ਮੈਂ ਤੀਸਰੀ ਟਰਮ ਵਿੱਚ ਅਸੀਂ ਸਰਪੰਚ ਬਣੇ ਹਾਂ, ਪਰ ਆ 5 ਸਾਲਾਂ ਦੇ ਵਿੱਚ ਉਹਨਾਂ ਨੇ ਸਾਡੇ ਕੰਮ ਜਿਹੜੇ ਨਰੇਗਾ ਤੱਕ ਦੇ ਕੰਮ ਰੋਕ ਰੱਖੇ ਨੇ। ਜੇ ਆਪਾਂ ਇੱਕ ਵੱਡੀ ਮੰਗ ਦੀ ਗੱਲ ਕਰੀਏ ਪਿੰਡਾਂ ਦੀ, ਜੋ ਸਾਂਝੀ ਹੋਵੇ, ਕੀ ਹੋ ਸਕਦੀ ਉਹ ਮੰਗ? ਦੇਖੋ ਜੀ, ਸਾਡੀ ਕੋਈ ਇੱਕ ਪਿੰਡ ਦੀ ਮੰਗ ਨਹੀਂ, ਸਾਡੇ ਸਾਰੇ ਪਿੰਡਾਂ ਦੀ ਮੰਗ ਹੈ। ਐਜੂਕੇਸ਼ਨ ਸਿਸਟਮ ਜਿਹੜਾ ਸੈੱਟ ਹੋਣਾ ਚਾਹੀਦਾ ਹੈ, ਹੈਲਥ ਦਾ ਜਿਹੜਾ ਡਿਪਾਰਟਮੈਂਟ ਦਾ ਸਿਸਟਮ ਸਾਡਾ ਸੈੱਟ ਹੋਣਾ ਚਾਹੀਦਾ, ਔਰ ਸਾਡੇ ਜੋ ਪਿੰਡਾਂ ਦੀ ਹੈਗੀ ਹੈ ਡਿਵੈਲਪਮੈਂਟ ਹੋਣੀ ਚਾਹੀਦੀ ਹੈ। ਔਰ ਜਿਹੜਾ ਸਭ ਤੋਂ ਵੱਡੀ ਗੱਲ ਹੈ ਬੇਰੁਜ਼ਗਾਰੀ, ਸਾਡੇ ਜਿਹੜੇ ਨੌਜਵਾਨ ਨੇ ਉਹ ਸੜਕਾਂ 'ਤੇ ਰੁੱਲ ਰਹੇ ਨੇ, ਉਹ ਨਹੀਂ ਰੁੱਲਣੇ ਚਾਹੀਦੇ ਜੀ। ਤਾਂ ਦੋਸਤੋ, ਤੁਹਾਨੂੰ ਮੈਂ ਲਾਈਵ ਕਵਰੇਜ ਦਿਖਾ ਰਿਹਾ ਸੀ ਰਿੰਕੂ ਕੁਮਾਰ ਜੀ ਦੇ ਨਾਲ, ਕੈਮਰਾਮੈਨ। ਐਸੇ ਤਾਂ ਤੁਹਾਨੂੰ ਹਰ ਅਪਡੇਟ ਦਿਖਾਉਂਦੇ ਰਹਾਂਗੇ, ਸਾਡੇ ਨਾਲ ਬਣੇ ਰਹੋ। ਧੰਨਵਾਦ ਤੁਹਾਡਾ ਬਣੇ ਰਹਿਣ ਦਾ। ਨਹੀਂ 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 ਨ